ਇਹ ਜਿਹੜਾ ਆਪਾਂ ਚਵਾਈ ਕਰ ਰਹੇ ਆ ਆਪਾਂ ਨੇ ਖਰੀਦੀ ਆ ਜਾਂ ਵੇਚੀ ਇਹ ਵੇਚੀਆਂ ਨੇ ਪੁੱਤਰਾ। ਵੇਚਤੀ ਹੈ? ਹਾਂਜੀ ਵੇਚਤੀ। ਠੀਕ ਆ ਇਹ ਜੀ। ਚਾਰੇ ਮੱਝਾਂ ਵੇਚਤੀਆਂ ਆਪਾਂ। ਠੀਕ ਹੈ। ਇਹ ਦੁੱਧ ਫਿਰ ਘਰ ਨੂੰ ਲੈ ਕੇ ਜਾਓ ਤੁਸੀਂ? ਇਹ ਦੁੱਧ ਇੱਥੇ ਹੀ ਦੇ ਦਾਂਗੇ ਜੀ। ਅੱਛਾ ਉਰੀ ਦੇ ਦੋਗੇ? ਹਾਂਜੀ। ਠੀਕ ਆ ਜੀ। ਤੇ ਕਿੰਨੇ ਕੁ ਦੀ ਵੇਚਤੀ ਜੀ ਇਹ ਵੀ ਚਾਰ ਹੀ ਵੇਚਤੀਆਂ ਜੀ। ਇਹ ਕਿੰਨੇ ਦੀ ਵੇਚਤੀ ਧਾਰ ਕੱਢ ਰਹੇ ਹੋ? ਇਹ ਵੇਚਤੀ ਜੀ 170 ਦੀ। 1,70,000 ਦੀ ਵੇਚਤੀ। ਕਿੰਨੇ ਲੀਟਰ ਦੁੱਧ ਵਾਲੀ ਹੈ ਜੀ? ਦੁੱਧ ਦੇ ਥੱਲੇ 15 ਕਿਲੋ ਜੀ। 15 ਕਿਲੋ ਦੁੱਧ। ਠੀਕ ਆ ਜੀ। ਤੇ ਚਾਰੇ ਵਿਕੀਆਂ? ਚਾਰੇ ਵਿਕੀਆਂ। ਓਕੇ।